ਹੈਲੋ ਫਰੈਂਡਸ, ਹਾਊ ਆਰ ਯੂ? ਐਮ ਫਰੋਮ ਰਾਹੁਲ ਆਯੁਰਵੈਦਿਕ ਵੈਲਨੈਸ ਸੈਂਟਰ ਬ੍ਰੈਂਪਟਨ। ਅੱਜ ਅਸੀਂ ਗੱਲ ਕਰਾਂਗੇ ਉਹਨਾਂ ਪੇਸ਼ੈਂਟ ਬਾਰੇ ਜਿਹੜੇ ਰਾਤ ਨੂੰ ਸਨੋਰਿੰਗ ਲੈਂਦੇ ਨੇ, ਖਰਾਟੇ ਲੈਂਦੇ ਆ। ਇਹਦੇ ਕਈ ਕਾਰਨ ਹੋ ਸਕਦੇ ਆ। ਕਿਸੇ ਨੂੰ ਫੈਟ ਕਰਕੇ ਹੋ ਸਕਦਾ ਹੈ, ਕਿਸੇ ਨੂੰ ਇਨਫੈਕਸ਼ਨ ਕਰਕੇ ਹੋ ਸਕਦਾ ਹੈ, ਕਿਸੇ ਨੂੰ ਐਲਰਜੀ ਕਰਕੇ ਹੋ ਸਕਦਾ ਹੈ, ਜਾਂ ਕਿਸੇ ਦੇ ਨੱਕ ਦਾ ਮਾਸ ਵਧਣ ਕਰਕੇ ਹੋ ਸਕਦਾ ਹੈ। ਤਾਂ ਸਾਡੇ ਆਯੁਰਵੇਦਾ ਵਿੱਚ ਇਹਦੇ ਲਈ ਸਪੈਸ਼ਲ ਕੰਬੀਨੇਸ਼ਨਸ ਨੇ, ਜਿਹਦਾ ਰਿਜ਼ਲਟ ਤੁਹਾਨੂੰ 100% ਦੇਖਣ ਨੂੰ ਮਿਲੇਗਾ। ਜਦੋਂ ਤੱਕ ਤੁਸੀਂ ਇਹਦਾ ਕੋਈ ਟ੍ਰੀਟਮੈਂਟ ਨਹੀਂ ਲੈ ਰਹੇ, ਉਦੋਂ ਤੱਕ ਤੁਸੀਂ ਬਦਾਮ ਦਾ ਤੇਲ ਆਪਣੇ ਨੱਕ ਵਿੱਚ 2-2 ਬੂੰਦ ਪਾਓ। ਇਹਦੇ ਨਾਲ ਤੁਹਾਨੂੰ ਅੱਛਾ ਰਿਜ਼ਲਟ ਆਏਗਾ। ਜੇ ਤੁਸੀਂ ਇਹਦਾ ਆਯੁਰਵੈਦਿਕ ਟ੍ਰੀਟਮੈਂਟ ਕਰਾਉਣਾ ਚਾਹੁੰਦੇ ਹੋ, ਤੁਸੀਂ ਸਾਡੇ ਬ੍ਰੈਂਪਟਨ ਕਲੀਨਿਕ ਵਿੱਚ ਵਿਜ਼ਿਟ ਕਰ ਸਕਦੇ ਹੋ, ਜਾਂ ਫਿਰ ਆਨਲਾਈਨ ਸਾਡੇ ਨਾਲ ਕੰਸਲਟ ਕਰਕੇ ਆਪਣੀ ਮੈਡੀਸਿਨ ਦੀ ਫ੍ਰੀ ਹੋਮ ਡਿਲੀਵਰੀ ਵੀ ਕਰਵਾ ਸਕਦੇ ਹੋ। ਥੈਂਕ ਯੂ।